बिस्मिल्लाहिर्रहमानिर्रहीम, अस्सलाम वालेकुम। अल्लाह मेरे बहन में खुश रखे, बात रखे, सजमाश कर दें, विश पर रिक्वेस्ट कर दें। उस पर चैनल कायम की तरह सब्सक्राइब कर दें, बेल का बटन लाजमी प्रेस करो ताकि साड़ी आने वाली हर वीडियो टाइम से तुहाडे तक पहुँच सके। अच्छा जी, अज वीडियो कुछ इस तरह दी है क्योंकि जी मैं लगी हाँ शाम का खाना तैयार कर, और शाम के खाने च लगी हाँ जी। अज मैं बनान करेले, करेले बनावगी अज मैं। तो सब तो पहला तो फ्रैश होके हटी हाँ, फ्रैश होके मूँह मूँह सिर पर सीधा किया। तो हम सब्जी वगैरह मैं बना के रख ली सी दोपहरे ही, दोपहरे बना के रख के, क्योंकि करेलों से देर बहुत ज़्यादा लगती है, तो इस वास्ते मैं करेले दोपहर बना के कट के नमक ला के सब कुछ करके रखता गया। तो हम बच्चे आए ट्यूशन पढ़ के, ट्यूशन पढ़ के आए तो बच्चे बाहर बाकी दे जो खेडन दे, तो मैं भी बेटी चाय वाले बर्तन वो लगी है धोन। कहते मम्मा जी मैं चाय बर्तन धो, मैं चलो जी ठीक है धोवो बर्तन चाय वाले। तो मैं हूँ जी ला घटी मेहंदी अपने हथा दे, देखो मेहंदी क्यों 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 जी जी ईद तो मेहंदी लाई लग रही सी लत्त की पोटे भरे, देखो पोटे भी भरे आ, और इधर भी इधर बस जिदा का पाना है अपने हाथ में पा लिया, क्योंकि मैं मेहंदी का मैनू बहुत ज़्यादा शौक आ, बहुत शौक ना मैं मेहंदी लानी अपने हथा दे। मैंने मेहंदी लगी हुई ना पोठे भरे हुए सोहने लगते हथा दे, तो इस वास्ते थोड़ी जी पई सी ईद की मेहंदी, बाकी तो कौन खत्म हो गई सी, तो थोड़ी जी पई सी। मैं चलो मैं हथा अपने दे ना बिच बिच ला लवा फिर दोबारा, चलो पोटे मेरे ना जे हथा दे लाल लाल हो जाएंगे, क्योंकि बहुत ज़्यादा अच्छी लगती है मेहंदी हथा दे लगी हुई, बहुत प्यारे हथ लगते हैं। तो इस वास्ते ना मैं जो भी शहर जावा ना, जो मेरे चक्कर लगे शहर, मैं मेहंदी लाजमी लैके आनी हूँ। हूँ तो खत्म होने वाली हो गया, देखो खत्म होने वाली बिल बिल्कुल, बस इधरले हथ देना पोटे भार होने, तो इधरले तो भर लिया देखो पोटे भर ले, इधरले टिक्की छोटी जी पाई हाथ बहुत सोहने लगे। तो जी ईद तो मेहंदी लाई सी वो तो गई लत्त जी, ईद तो जी मेहंदी लाई सी लत्त गई है। तो हूँ मैं क्या चलो अपना ना थोड़ी चलो बैठी तो हैगी, चलो अपने ना हाथ थोड़े जे लाल कर लो तो मैं लाजमी दस मेहंदी केड़ी केड़ी मेरी भैन शौक है मेहंदी लाने का, मैनू तो बहुत ज़्यादा शौक है, बहुत अच्छी लगती है मेहंदी, जी इनकी खुशबू बहुत ज़्यादा प्यारी है मेहंदी की। तो हूँ जी मैं बनानी हाँ खाना, खाना बना बनानी और अपनी भैया शेयर कर दी जी। टमाटर मिर्चा लिया सगिया तो ये हूँ कट के हटियाँ, क्यों कट्ठिया लै रही वा, तो मिर्चा भी सही है माशाला, तो मिर्चा भी कट्ठिया लै लिया क्योंकि रोज़ रोज़ नहीं दुकान तो लिया होंगे, कट्ठिया टमाटर मिर्चा लै लिया। चार दिन सुकून तो मेरे लंघ जाएंगे, फ्रिज रख दी इन्हों टमाटर मिर्चा। तो होर मैं ले जी करेले, करेले भी ले पकाने वास्ते, मैं चलो करेले भी पकावगी, फार्म ही नहीं है देसी आ। डेढ़ किलो ले रहे मैं करेले, तो लगते नहीं है जी डेढ़ डेढ़ किलो, जो पकने ना उदो थोड़े जे बन जाने बिल्कुल। और आलू ले प्याज है सी, तो मैं चलो आलू भी लै लव क्योंकि जरूरत पै जाती है। सब्जी कट के रखी है हमने, और हूँ रह गए जी आलू, आलू भी कट के ना तो प्याजा ने टोकरी के बच्चे रख दी है मैं, तो जो टमाटर मिर्चा ना ये वाले रखे वा थले चुके फ्रिज के बच्चे, फ्रिज रखनी क्योंकि जी पे रहे फ्रिज
ਅਤੇ ਜਦੋਂ ਜ਼ਰੂਰਤ ਪਊਗੀ ਫਿਰ ਮੈਂ ਆਪੇ ਕੱਟ ਕੇ ਬੰਦਾ ਹਾਂਡੀ 'ਚ ਪਾ ਲੈ ਆਉਂਦਾ। ਇਕੱਠੀ ਸ਼ਹਿ ਦੀ ਇਹੀ ਬਰਕਤ ਆ ਕਿ ਇਕੱਠੀ ਸ਼ਹਿ ਲਈ ਹੋਵੇ ਨਾ ਤਾਂ 4 ਦਿਨ ਨਿਕਲ ਜਾਂਦੇ ਆ। ਅਤੇ ਮੈਨੂੰ ਇਹ ਹੁੰਦਾ ਟਮਾਟਰ ਮਿਰਚਾਂ ਜਿਹੜੇ ਨਾ ਇਹ ਫਰਿੱਜ ਦੇ ਵਿੱਚੋਂ ਨਾ ਮੁੱਕਣ, ਅਤੇ ਫਰਿੱਜ ਦੇ ਵਿੱਚ ਟਮਾਟਰ ਮਿਰਚਾਂ ਪਈਆਂ ਰਹਿਣ, ਕਿਉਂਕਿ ਹਰ ਇੱਕ ਹਾਂਡੀ ਦੀ ਜ਼ਰੂਰਤ ਆ ਟਮਾਟਰ ਮਿਰਚਾਂ। ਆਹ ਦੇਖੋ ਪਹਿਲਾਂ ਵੀ ਪਈਆਂ ਹੋਈਆਂ, ਲੈ ਕੇ ਰੱਖੀਆਂ ਹੋਈਆਂ ਟਮਾਟਰ ਮਿਰਚਾਂ ਅਦਰਕ, ਅਤੇ ਆਹ ਵੀ ਵੀ ਮੈਂ ਹੋਰ ਲੈ ਲਈ ਸੀ। ਲਓ ਜੀ ਟਮਾਟਰ ਔਰ ਮਿਰਚਾਂ ਵੀ ਰੱਖਤੀ ਆ, ਸਬਜ਼ੀ ਵੀ ਰੱਖਤੀ ਆ, ਦੁੱਧ ਵੀ ਰੱਖਿਆ। ਦੇਖੋ ਆਹ ਵੀ ਜਿਹੜੇ ਟਮਾਟਰ ਮਿਰਚਾਂ ਨਾ ਉੱਥੇ ਰੱਖ ਦਾ ਮੈਂ ਚੁੱਕ ਕੇ। ਆਹ ਮਿਰਚਾਂ ਪਈਆਂ ਰਹਿਣ ਇੱਥੇ, ਪਹਿਲਾਂ ਆਹ ਵਾਲੀਆਂ ਪਾਵਾਂਗੇ ਹਾਂਡੀ ਸਾਰੀਆਂ ਪਾ ਕੇ ਫਿਰ ਉਹ ਵਾਲੀਆਂ ਸ਼ੁਰੂ ਕਰਾਂਗੇ। ਅੱਛਾ ਜੀ ਮੈਂ ਹੁਣ ਲੱਗੀ ਹਾਂ ਜੀ ਕਰੇਲੇ ਕੱਟਣ। ਟੋਕਰੀ ਵੀ ਲੈ ਜਾਂਦੀ ਆ, ਛੁਰੀ ਵੀ ਲੈ ਜਾਂਦੀ ਆ, ਔਰ ਆ ਜੀ ਮੈਂ ਆਲੂ ਛਿੱਲਣੀ ਕੱਢੀ ਆ ਜੀ, ਨਵੀਂ ਕੱਢ ਕੇ ਹਟੀ ਹਾਂ ਹੁਣ। ਦੇਖੋ ਇਹਦੇ ਨਾਲ ਛਿੱਲਾਂਗੇ ਕਰੇਲੇ, ਕਰੇਲੇ ਦਾ ਵਾਧਾ। ਅਤੇ ਕਰੇਲੇ ਅੱਜ ਲੱਗੀ ਆ ਬਣਾਉਣ, ਮੈਂ ਕਿਹਾ ਅੱਜ ਕਰੇਲੇ ਬਣਾਵਾਂਗੇ, ਕਿਉਂਕਿ ਇਹਨਾਂ ਨੂੰ ਟਾਈਮ ਨਾਲ ਹੁਣੇ ਮਤਲਬ ਹੁਣ ਤਾਂ 11 ਵਜੇ ਆ, ਟਾਈਮ ਨਾਲ ਇਹਨਾਂ ਨੂੰ ਕੱਟ ਕੇ ਨਮਕ ਲਾ ਕੇ ਧੁੱਪੇ ਰੱਖਾਂਗੇ ਫਿਰ ਪਕਾਵਾਂਗੇ। ਅਤੇ ਇਸ ਵਾਸਤੇ ਇਹਨਾਂ ਨੂੰ ਮੈਂ ਕੱਟਾਂ ਕੱਟ ਕੇ, ਅਤੇ ਇਹਨਾਂ ਜੀ ਮੁੜ ਕੇ ਧੁੱਪੇ ਰੱਖਾਂ ਨਮਕ ਲਾ ਕੇ, ਤਾਂ ਕਿ ਇਹਨਾਂ ਜਿਹੜਾ ਕੜਵੇ ਨਾ ਇਹ ਜਿਹੜਾ ਇਹਨਾਂ ਕੌੜਾਪਣ ਨਿਕਲ ਜਾਵੇ। ਪਤਾ ਨਹੀਂ ਹੁਣ ਇਹਦੇ ਨਾਲ ਛਿੱਲ ਵੀ ਹੁੰਦਾ ਕਿ ਨਹੀਂ ਛਿੱਲ ਹੁੰਦਾ, ਚਲੋ ਛਿੱਲ ਕੇ ਦੇਖ ਲੈਂਦੀ ਇੱਕ ਦਫਾ ਕੋਸ਼ਿਸ਼ ਕਰਕੇ, ਛਿੱਲ ਤਾਂ ਹੁੰਦਾ ਵੈਸੇ। ਅਤੇ ਮੈਂ ਹੁਣ ਕੱਟਦੀ ਹਾਂ ਕਰੇਲੇ, ਔਰ ਨਾਲੇ ਮੈਂ ਲੱਗੀ ਹਾਂ ਜੀ ਨਿਮਕੋ ਖਾਣ। ਨਿਮਕੋ ਮੰਗਵਾਈ ਹੈ, ਨਿਮਕੋ ਭੁੱਖ ਲੱਗੀ ਸੀਗੀ ਹੁਣ ਫਿਰ ਲੱਗੀ ਖਾਣ। ਡੈਸਟਰ ਟੂਪ, ਕਿਉਂਕਿ ਬੱਚੇ ਬੁਰਸ਼ ਕਰਕੇ ਜਾਂਦੇ ਆ ਸਕੂਲੇ, ਅਤੇ ਟੂਪ ਖਤਮ ਹੋ ਗਈ ਸੀ ਫਿਰ ਮੈਂ ਛੋਟੀ ਮੰਗਵਾ ਲਈ ਦੁਕਾਨ ਤੋਂ ਹੁਣ। ਅਤੇ ਇਹਨੂੰ ਟੂਪ ਨੂੰ ਕੱਢ ਕੇ ਰੱਖਦੀ ਹਾਂ ਟੋਕਰੀ ਦੇ ਵਿੱਚ, ਅਤੇ ਦਵਾ ਦਵਾ ਨਾ ਕਰੇਲੇ ਕੱਟ ਲਵਾਂ ਮੈਂ ਹੁਣ ਜੀ। ਕਰੇਲੇ ਛਿੱਲ ਲਏ ਆ, ਆਹ ਦੇਖੋ ਜੀ ਇਹਦੇ ਨਾਲ ਵੈਸੇ ਛਿੱਲ ਕੇ ਬਹੁਤ ਜ਼ਬਰਦਸਤ ਲੱਥੇ ਆ। ਦੇਖੋ ਛਿੱਲ ਕੇ ਮੈਂ ਸਿੱਟਣੇ ਨਹੀਂ ਹੈਗੇ, ਇਹ ਵੀ ਮੈਂ ਕਰੇਲਿਆਂ ਦੇ ਵਿੱਚੇ ਪਾਉਣੇ ਆ। ਇਹਨਾਂ ਨਾਲ ਕਰੇਲਿਆਂ ਦੇ ਛਿਲਕਿਆਂ ਨਾਲ ਇੰਨਾ ਜ਼ਬਰਦਸਤ ਮਸਾਲਾ ਬਣਦਾ ਨਾ, ਬਹੁਤ ਜ਼ਬਰਦਸਤ ਮਸਾਲਾ। ਅਤੇ ਛਿਲਕੇ ਲੈਦਾ ਕੀਤੇ ਆ, ਔਰ ਕਰੇਲੇ ਛਿੱਲ ਕੇ ਔਰ ਮੈਂ ਕੱਟ ਵੀ ਲਏ ਆ, ਅਤੇ ਬਹੁਤ ਜ਼ਬਰਦਸਤ ਕਰੇਲੇ ਛਿੱਲ ਹੋਏ ਆ ਇਹਦੇ ਨਾਲ ਆਲੂ ਛਿੱਲਣੀ ਨਾਲ। ਅਤੇ ਆਹ ਦੇਖੋ ਇੱਧਰ ਬੀਬ ਰੱਖ ਕੱਢ ਕੇ ਰੱਖੇ ਹੋਏ ਆ, ਛਿੱਲੇ ਵੀ ਇਹਦੇ ਨਾਲ ਆ, ਔਰ ਬੀ ਇੱਧਰਲੀ ਸਾਈਡ ਨਾਲ ਕੱਢੇ, ਐਸ ਨਾਲ ਐਸ ਨਾਲ ਕੱਢੇ ਬੀ। ਅਤੇ ਹੁਣ ਜੀ ਮੈਂ ਲਾ ਲਵਾਂ ਨਮਕ, ਵਾਲੇਕੁਮ ਸਲਾਮ। ਸ਼ਜ਼ੇਬ ਸਕੂਲੋਂ ਆ ਗਿਆ ਸਾਰਿਆਂ ਨਾਲ ਪਹਿਲਾਂ, ਅਤੇ ਮੈਂ ਹੁਣ ਇਹਨਾਂ ਨੂੰ ਲਾ ਕੇ ਰੱਖਾਂ ਜੀ ਨਮਕ, ਕਿਉਂਕਿ ਧੁੱਪ ਮਾਸ਼ਾਅੱਲਾ ਵਾਹਵਾ ਨਿਕਲੀ ਹੋਈ ਹੈ। ਨਮਕ ਲਾ ਕੇ ਰੱਖ ਦੇਵਾਂ ਇਹਨਾਂ ਨੂੰ ਚੰਗੀ ਤਰ੍ਹਾਂ, ਨਮਕ ਨੂੰ ਕਰਦੀ ਹਾਂ ਮਿਕਸ ਵਿੱਚ ਇਹਦੇ, ਤਾਂ ਕਿ
ਲਓ ਜੀ ਇਹਦੇ ਛਿਲਕਿਆਂ ਨੂੰ ਨਮਕ ਲਾਤਾ ਵਾ। ਠੀਕ ਹੈ, ਹੁਣ ਲਾਵਾਂ ਇੱਧਰ ਕਰੇਲਿਆਂ ਨੂੰ। ਆ ਜੀ 1.5 ਕਿਲੋ ਕਰੇਲੇ ਆ, ਆ ਨਿੱਕੀ ਜਿਹੀ ਟੋਕਰੀ ਦੇ ਵਿੱਚ ਪਏ ਮੇਰੇ। ਸੁੱਕੀ ਸਬਜ਼ੀ ਦਾ ਕੁਛ ਨਹੀਂ ਬਣਦਾ ਹੈਗਾ, ਇਹਨੂੰ ਰੱਖਦੀ ਹਾਂ ਜੀ ਇਹਦੇ ਉੱਤੇ ਤੱਕ ਨਮਕ ਨਾ ਰੁੜੇ। ਚੰਗੀ ਤਰ੍ਹਾਂ ਨਮਕ ਨਮਕ ਲਾ ਕੇ ਰੱਖਦੀ ਹਾਂ ਧੁੱਪੇ ਇਹਨਾਂ ਨੂੰ, ਕਿਉਂਕਿ ਘੰਟਾ ਡੇਢ ਪਏ ਰਹਿਣ ਧੁੱਪੇ। ਫਿਰ ਇਹਨਾਂ ਨੂੰ ਮੈਂ ਚੁੱਲ੍ਹੇ ਦੇ ਉੱਤੇ ਪੱਕਣਾ ਰੱਖਦੀ ਹਾਂ। ਲਓ ਜੀ ਨਮਕ ਲਾ ਲਿਆ, ਇਹਨਾਂ ਨੂੰ ਰੱਖ ਦੇਵਾਂ ਅਤੇ ਮੈਂ ਹੁਣ ਪਿਆਜ਼ ਟਮਾਟਰ ਮਿਰਚਾਂ ਕੱਟ ਲਵਾਂ, ਕਿਉਂਕਿ ਟਮਾਟਰ ਮਸਾਲਾ ਟਮਾਟਰ ਕਹਿਤਾ ਪਿਆਜ਼ ਮਸਾਲਾ ਵਾਹਵਾ ਸਾਰੇ ਪੈਣੇ ਆ, ਇਸ ਵਾਸਤੇ ਵਾਹਵਾ ਵਾਹਵਾ ਸਾਰੇ ਕੱਟਣੇ ਪੈਣੇ, ਝੱਟ ਲਾ ਕੇ ਜਾਣਾ ਕੱਟਦੇ ਆ। ਅੱਛਾ ਜੀ, ਸਭ ਤੋਂ ਪਹਿਲਾਂ ਲੱਗਿਆ ਜੀ ਕਰੇਲੇ ਫਰਾਈ ਕਰਨ। ਕਰੇਲਿਆਂ ਨੂੰ ਜੀ ਚੰਗੀ ਤਰ੍ਹਾਂ ਕਰਦੀ ਹਾਂ ਫਰਾਈ, ਤਾਂ ਕਿ ਨਾ ਕਰੇਲਿਆਂ ਦਾ ਜਿਹੜਾ ਕੌੜਾਪਨ ਨਾ ਉਹ ਖਤਮ ਹੋ ਜਾਵੇ। ਕਰੇਲੇ ਫਰਾਈ ਕਰਕੇ ਕੱਢ ਕੇ ਬਾਹਰ ਫਿਰ ਇਹਨਾਂ ਨੂੰ ਕਰਾਂਗੇ ਫਰਾਈ। ਛਾਣਨਾ ਭਰਿਆ ਸੀ ਅਤੇ ਦੇਖੋ ਨਮਕ ਲੱਗ ਕੇ ਕਿੰਨਾ ਕੁ ਹੋ ਗਿਆ। ਅਤੇ ਚੰਗੀ ਤਰ੍ਹਾਂ ਹੁਣ ਫਰਾਈ ਕਰ ਲਿਆ, ਔਰ ਟਮਾਟਰ ਮਿਰਚਾਂ ਵੀ ਲੈ ਆਈਆਂ। ਆ ਦੇਖੋ ਇੱਧਰ 2 ਟਮਾਟਰ ਮਿਰਚਾਂ ਲੈ ਕੇ ਆਈਆਂ, ਟਮਾਟਰ ਮਿਰਚਾਂ ਕੱਟ ਲਵਾਂ ਨਾਲੇ ਮੈਂ। ਅੱਛਾ ਜੀ ਕਰੇਲੇ ਮਾਸ਼ਾਲਾ ਹੋ ਗਏ ਜੀ ਫਰਾਈ, ਚੰਗੀ ਤਰ੍ਹਾਂ ਕਰ ਲਿਆ ਜੀ। ਦੇਖੋ ਹੁਣ ਕਰੇਲਿਆਂ ਲੱਗੇ ਜੀ ਬਾਹਰ ਕੱਢਣ ਕੋਲੇ ਦੇ ਵਿੱਚ। ਲੋ ਜੀ ਕਰੇਲੇ ਕੱਢ ਲਏ ਸਾਰੇ, ਅੱਧੇ 2 ਕੀ ਰਹਿ ਗਏ, ਇਹਨਾਂ ਨੂੰ ਵੀ ਕੱਢ ਲਵਾਂ। ਦੇਸੀ ਨਾਲ ਹੱਥ ਲੱਗ ਗਿਆ ਮੇਰਾ ਗਰਮ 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 ਦੇਸੀ ਨਾਲ। ਲਓ ਜੀ ਕਰੇਲੇ ਕੱਢ ਕੇ ਰੱਖ ਲਏ ਜੀ, ਆਹ ਦੇਖੋ ਕਿੰਨੇ ਕੀ ਬਣੇ ਆ ਜੀ। ਦੇਖੋ ਜੀ ਇੱਕ ਕੋਲੀ ਵੀ ਹੈ ਨਹੀਂ। ਅਤੇ ਹੁਣ ਪਾ ਲਓ ਜੀ ਕਰੇਲਿਆਂ ਦੇ ਛਿਲਕੇ, ਇਹਨਾਂ ਨੂੰ ਚੰਗੀ ਤਰ੍ਹਾਂ ਕਰਦੀਆਂ ਫਰਾਈ, ਤਾਂ ਕਿ ਇਹ ਵੀ ਚੰਗੀ ਤਰ੍ਹਾਂ ਫਰਾਈ ਹੋ ਜਾਣ ਅਤੇ ਇਹਨਾਂ 'ਚ ਜਿਹੜਾ ਕੌੜਾਪਨ ਨਾ ਉਹ ਵੀ ਖਤਮ ਹੋ ਜਾਵੇ। ਅੱਛਾ ਜੀ ਛਿਲਕੇ ਇੱਧਰ ਫਰਾਈ ਕਰਕੇ ਕੱਢ ਲਏ ਸੀਗੇ, ਫਰਾਈ ਕਰਕੇ ਕੱਢ ਲਏ ਸੀਗੇ ਅਤੇ ਇੱਧਰ ਨੂੰ ਪਿਆਜ਼ ਫਰਾਈ ਹੁੰਦੇ ਨਹੀਂ ਸੀ ਕਰਨ, ਟਮਾਟਰ ਮਿਰਚਾਂ ਵੀ ਕੱਟ ਲਈਆਂ 2 ਟਮਾਟਰ, ਟਮਾਟਰ ਪਾ ਲਏ ਅਤੇ ਪਾ ਆਟਾ ਵੀ ਗੁੰਨ ਲਿਆ ਮੈਂ ਅਤੇ ਚੰਗੀ ਤਰ੍ਹਾਂ ਕਰ ਦਿਆਂ ਮਿਕਸ, ਨਾਲੇ ਸਾਰੇ ਟਮਾਟਰ ਨਰਮ ਹੋ ਜਾਣ ਔਰ ਨਾਲੇ ਪਿਆਜ਼ ਚੰਗੀ ਤਰ੍ਹਾਂ ਫਰਾਈ ਹੋ ਜਾਣ। ਘਿਓ ਹੋਰ ਨਹੀਂ ਪਾਇਆ ਹੈਗਾ, ਉਹੀ ਘਿਓ ਵਾ ਜਿਹਦੇ 'ਚ ਕਰੇਲੇ ਫਰਾਈ ਕੀਤੇ। ਅੱਛਾ ਜੀ
ਹੁਣ ਲੱਗੇ ਹੀ ਫੋੜ ਮਸਾਲੇ ਪਾਉਣ। ਸਭ ਤੋਂ ਪਹਿਲਾਂ ਨਮਕ, ਕਿਉਂਕਿ ਨਮਕ ਥੋੜ੍ਹਾ ਜਿਹਾ ਪਾਵਾਂਗੇ ਕਿਉਂਕਿ ਕਰੇਲਿਆਂ ਨੂੰ ਲੱਗਾ ਹੋਇਆ ਸੀ ਨਮਕ। ਕੁੱਟਿਆ ਹੋਇਆ ਧਨੀਆ, ਗਰਮ ਮਸਾਲਾ, ਹਲਦੀ ਔਰ ਲਾਲ ਮਿਰਚ ਦਾ ਪਾਊਡਰ ਅਤੇ ਪਾਣੀ ਦਾ ਛਿੱਟਾ ਲਾ ਲਵਾਂ ਕਰੇਲੇ। ਹਾਂਜੀ, ਅਤੇ ਪਾਊਡਰ ਮਸਾਲਾ ਦੀ ਜਿਹੜੀ ਬਣਾਈ ਨਾ 3 ਤੋਂ 4 ਮਿੰਟ ਵਾਸਤੇ ਚੰਗੀ ਤਰ੍ਹਾਂ ਕਰ ਲੈਣੀ ਆ ਤਾਂ ਕਿ ਨਾ ਮਿਰਚਾਂ ਜਿਹੜੀਆਂ ਚੰਗੀ ਤਰ੍ਹਾਂ ਭੁੱਜ ਜਾਣ, ਕੱਚੀਆਂ ਨਾ ਜਾਣ ਮਿਰਚਾਂ। ਅੱਛਾ ਜੀ, ਪਾਊਡਰ ਮਸਾਲੇ ਦੀ ਬਣਾਈ ਚੰਗੀ ਤਰ੍ਹਾਂ ਕਰ ਲਈ ਅਤੇ ਹੁਣ ਲੱਗੇਗੀ ਪਾਉਣ ਕਰੇਲੇ। ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਮਿਕਸ ਕਰਕੇ ਤਿੰਨ 5 ਮਿੰਟ ਵਾਸਤੇ ਨਾ ਹਲਕੀ ਆਂਚ ਨਾ ਦਮ 'ਤੇ ਰੱਖ ਦੇਣੀ। ਠੀਕ ਹੈ, ਲਓ ਜੀ ਕਰੇਲਿਆਂ ਦਾ ਸਾਲਨ ਹੋ ਗਿਆ ਜੀ ਤਿਆਰ। ਅਤੇ ਮੈਂ ਹੁਣ ਪਕਾ ਲਵਾਂ ਰੋਟੀ ਅਤੇ ਵੀਡੀਓ ਅੰਤ ਕਰਦੀ ਹਾਂ। ਸਗਾਈ ਦੀ ਵੀਡੀਓ ਅਗਰ ਮੈਨੂੰ ਪਸੰਦ ਆਵੇ ਲਾਈਕ ਔਰ ਸ਼ੇਅਰ ਕਰੀਓ ਔਰ ਕਮੈਂਟ ਵਿੱਚ ਲਾਜ਼ਮੀ ਦੱਸਿਓ। ਸਾਨੂੰ ਇਜਾਜ਼ਤ, ਅੱਲਾ ਹਾਫਿਜ਼।